चुकियो अल्लाह खैर। हमारे साफ कर लो लम्बी ये भी बड़ी सी है कपड़ा को फाड़। हाँ मैं फोन करियो फिर। बोर पुराना ही है तो सिर्फ नाल चेंज करने जल्दी है ही बड़ी। टाइम चुको यार बहुत ठंडा हो जाएगा रोज रोज ए कर लेने रोरा निकाल पाना थोड़ा माड़ा जा गांव दे माड़ा माड़ा सबर सबर थोड़ा पीछे हवा भर नहीं आया वीरे मांडना चाड़ो बहुत ही थोड़ा दे उत्ते बैठ यार पैप दे घुमाओ पैप नु कमाओ पैप घुमाओ को तोरियो तोड़ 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 घुमाओ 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 फेरियो फेरियो छोड़ो कब है ना दिया चल फिर घुमाओ घुमाओ पैप नु फिर ना तू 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 फिर मैं ते फिर ना भी जोड़ तक किया यार धक्को से बैठ उधर फेरो और फिर थोड़ा थोड़ा दे दो बस थोड़ा बड़ा नहीं होगा काम दी बना नहीं काम दी आज की बनान दिया सी तू बना स्पीड ਨਾਲ ਫਿਰਨ ਦਿਆ ਸੀ ਚਲੋ ਇਹਨੂੰ ਐਂਡ ਕੱਢੋਗਾ ਨਾ ਤੇ ਅੱਜ ਵਾੜ ਕੇ ਤੇ ਫੇਰ ਇਹ ਤਾਰ ਦਾ ਫਿਲਟਰ ਦਾ ਕੰਮ ਹੈ ਤੇ ਰਸਤਾ ਕਿਹੜਾ ਛੜੀ ਖੜਾਈ ਇਹ ਪਾਸਾ ਉੱਤੇ ਤੇ ਨਹੀਂ ਹੈ ਇਹ ਨਾਲ ਦੀ ਲੰਬਾਈ 40 ਫੁੱਟ ਕੀਤੀ ਹੈ ਇੱਕ ਪੀਸ ਨਾਲ ਫਿੱਟ ਕਰਕੇ ਨਾ ਹੋਰ ਇਧਰ ਪਰੇ ਬੁਲਾ 30 ਫੁੱਟ ਦਾ ਇੱਕ ਪੀਸ ਆ ਤੇ 10 ਫੁੱਟ ਦਾ ਇੱਕ ਪਰੇ ਟਾਪ ਜਾ ਪਰੇ ਇਸ ਬੂਟਾ ਵਿੱਚੋਂ ਪੁਰਾਣੀ ਨਾਲ ਹੈ ਸਾਹਮਣੇ ਪਈ ਹੈ ਇਹ ਫਟ ਗਈ ਹੁਣ ਮੇਰੇ ਪਿੱਛੇ ਆ ਜਾਓ ਉੱਥੋਂ ਨਹੀਂ ਲਾਣਾ ਐਂਡ ਕਰ ਲੈ ਤੂੰ ਆਰਾਮ ਨਾਲ ਰਾਤ ਨਾ ਉਹਨੇ ਹੋਰ ਕੰਮ ਵੀ ਕਰਨਾ ਸੀ ਹਾਂ ਸਾਡੀ ਮੰਡੀ ਪਾਉ ਥੇ ਉਦੋਂ ਬੰਦਾ ਵੈਸੇ ਮਸਤੀ ਵਿੱਚ ਅੱਛਾ ਮੌਸਮ ਹੈ ਨਾ ਜੀ ਮਸਤਾਂ ਦਾ ਮੌਸਮ ਹੈ ਮਸਤੀ ਵਿੱਚ ਰਹਿੰਦਾ ਹੀ ਮਸਤੀ ਵਿੱਚ ਹਾਂ ਖੜਾ ਕਰਿਓ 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 ਉਹਦਾ ਹੁੰਦਾ ਉਹਦਾ ਨੇੜੇ ਹੁੰਦਾ ਨਾ ਕਰਿਓ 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 करियो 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 अदर घुमा लो कोठे वाले पासे ਸੋਸ਼ਲ ਕਰ ਲੋ ਜੀ खोखरा कपड़े मेरे बचा लियो उम्मीद है कपड़े खराब करे सो मार दो कोठे पे कर दो और कपड़े बजाओ थोड़े उत्ते चक्कर को ਕੋਈ ਨਹੀਂ ਕੱਪੜੇ चुको दे ਸਾਰੇ ਨੂੰ ਜੁੜੇ ਪਏ नहीं इन्हें रगड़ा ला रहे काम और इधर करो थोड़ी मैं सीधी रहो चुक तो रन थोड़ी पीछे करो पीछे ਪੀਛੇ ਕਰੋ ਜੀ आधा फुट ਚਲੋ ਪੀਛੇ ये है ਲੋ खड़ी करो ਚਲੋ ਚੁੱਕ ਦਿਓ ਪਿੱਛੋਂ चुक तो गया चुकियो अल्लाह खैर। पीछे तो पहला नहीं टूटा हाँ ਚੜਦਾ ਨਾ ਬੰਦਾ ਇਸ ਗਲਤ ਹੋ ਗਿਆ नहीं बस सुस्ती हो गई ਨਹੀਂ पिछला नहीं टूटा ਡਿੱਗੀ थी हाँ बात ये बहुत मुश्किल जानी है जोड़ बहुत मुश्किल जाना लाइव लग रहा है मुकदी नहीं थी और खड़ी करो खड़ी करो आन दो और आन दे ना टरो आपा टरो छोड़ रो दरख्त डाल लेंगे ये तो दरख्त है ना फिर इसमें लम्बा नहीं है ओ दरख्त ने लड़ा जी ठको ने दरख्त ने लड़ा जोड़दार टूटा है ਉੱਤੇ ਜੋੜ ਲਾ ਲਓ ਹਾਂ ਉੱਤੇ ਜੋੜ ਲਾ ला लेने जोड़ थोड़ा पड़ जाओ
ਆਪਣੇ ਥੋੜਾ ਫੜਾ ਜਾ ਤੇਰੇ ਪੈਰਾਂ 'ਚ ਓਏ ਚੜੀਆਂ ਹੋ ਜਾ ਬਸ ਤੇਰੇ ਫਰਸ਼ ਵਿੱਚ ਜਾਈ ਬਣਨਾ ਪੈਂਦਾ ਅੱਜ ਤੇ ਮੇਰੀ ਤਸਵੀਰ ਨਹੀਂ ਬਣੀ ਉਹੀ ਨੇ ਪੱਖਾ ਨਹੀਂ ਦੇਣੀ ਤੇ ਉਹਦੇ ਨਹੀਂ ਪੱਖਾ ਕੀ ਹੈ ਪੱਖਾ ਉਹ ਲੱਗਾ ਨਾਲ ਹੀ ਅੱਛਾ ਹਾਂ ਪੱਖਾ ਲੱਗਾ ਉਹਦਾ ਚ ਗੋਡਾ ਹੋ ਗਿਆ ਗੋਡਾ ਲਾਇਆ ਫਲੈਕਸ ਵਾਲ ਵੀ ਹੋ ਗਿਆ ਕਿਹੜੀ ਜੇ ਲਾਈ ਹੈ ਠੀਕ ਹੈ ਫਲੈਕਸ ਵਾਲ ਤੇ ਗੋਡਾ ਭਾਈ ਹੁੰਦਾ ਹੈ ਤੂੰ ਇੱਥੇ ਹੀ ਰਹਿਣਾ ਕਿੱਥੇ ਲਾ ਉਹ ਜਿੱਥੇ ਦਾ ਭਾਰ ਨਾਮ ਦਾ ਓਕੇ ਐ ਹੀ ਸੀ ਠੀਕ ਹੈ ਕੰਮ ਤੇ ਮੈਂ ਫਿਰ ਹੁਣ ਜਾਣਾ ਫਿਰ ਕਿਹੜੇ ਨਹੀਂ ਲਾਣੇ ਉਹ ਬੰਦੇ ਆ ਨੇ ਦੋਸਤ ਲੈ ਉਹਨਾਂ ਦੇ ਗੇੜੇ ਵੀ ਲਾਣੇ ਨੇ ਉਹ ਚੱਲ ਤੂੰ ਜਾ ਲੱਗ ਜਾ ਇਹ ਨਹੀਂ ਜੋ ਹੋਇਆ ਇਹ ਕੋਲ ਹੀ ਰੱਖ ਤੂੰ ਜਾ ਨਹੀਂ ਬੰਨੀ ਤੂੰ ਇਹ ਜੋ तो ये तो लाइए बस ये तो मोबाइल जो करता मैंने खुदा तो नाम मान जाना ਮੰਗਿਆ ਪਾਣੀ ਦੇ ਮੋਬਾਈਲ ਦੇ ਤਾਂ ਯਾਰ ਮੋਟਰਸਾਈਕਲ ਤੇ ਕੋਈ ਨਹੀਂ ਮੋਟਰਸਾਈਕਲ ਤੇ ਕੋਈ ਨਹੀਂ ਉਹਨਾਂ ਦੇ ਵਾੜ ਆਂ ਤੇ ਦੋ ਇਹ ਬਣਾ ਦੇ ਲਈ ਬਬਲੈਲ ਦੀ हां ਉਹਨਾਂ ਚਾੜ ਦਿੱਤੀ ਆ ਵੀ ਹਾਰੀ ਐਵੇਂ ਗਈ ਆ ਮੋਬਾਈਲ ਕਹਿਣਾ ਇੱਕੋ ਜਿਹਾ ਸੀ ਨਾ ਕੋਈ ਨਹੀਂ ਖੈਰ ਇਹ ਚਾੜੀ ਆ ਵੀ ਗਰਮੀ ਬੜੀ ਹੈ ਜਿੱਥੇ ਕੋਈ ਨਹੀਂ ਆ ਇਹ ਪਾਣੀ ਹੈ ਢੀਰ ਹੋ ਗਈ ਹੈ ਪਾਣੀ ਦੀ ਪਿਛਾਏ ਉਹ ਬਬਲੈਲ ਦਾ ਨਾ ਗਾਣਾ ਕੋਈ ਨਹੀਂ ਬੰਦਾ ਭੁੱਲ ਜਾਂਦਾ ਗਰਮੀ ਬੜੀ ਹੈ ਨਹੀਂ ਪਰ ਉਹ ਅੰਦਰ ਹੀ ਨਹੀਂ ਆਣਾ ਨਾਲ ਅਸਲ ਭਾਰੀ ਸੀ ਨਾ ਆਈ ਹੁਣ ਪਾਇਆ ਇਹ ਜ਼ਿਆਦਾ ਅਰਸਾ ਕੱਢਦਾ ये ज्यादा कटेगा ਕੜਕ ਦੀ ਬੜੀ ਭੈੜੀ ਹੁਣ ਕਿਵੇਂ ਕੜ ਗਈ ਹੈ ਪਾਣੀ ਦੇ ਵਿੱਚ ਵੀ ਹਾਂਜੀ पहले कोड़ी काट लो फिर थोड़ा कर ले ਹੁਣ ਬੱਟ ਤਾਂ ਆਪ काट लो बहुत ਦੂਗੇ ਨੂੰ ਲੈ ਗਈ ਵਿਚਾਰੇ ਨੂੰ ये काट खोलना है ਵੱਟ ਲਾਓ ਪਹਿਲੇ ਵੱਟ ਇਹਦੇ कट हिम्मत कर दे ਥੋੜਾ ਕੱਢ ਲੰਦੇ ਨੇ हर शय करनी है रस्सा भी करना है ਆਓ ਬਸਦੀ ਹੈ ਭੈਣ ਦੇ ਫਿਰ ਉਹ ਯਾਰੀ ਸੀ ਨਾ ਇੱਥੇ ਜੇ ਜੰਮੇ ਪੜਿਆ ਤਾਂ ਦੂਜਾ ਇਹ ਨਾ ਤੇ ਬੱਟ ਤੇ ਬਾਕੀ ਇਹ ਨਹੀਂ ਗੱਲ ਸੁਣੀ ਯਾਰ ਹੁੰਦਾ ਨਾ ਕਿਸੇ ਨੂੰ ਦੇਖ